ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ ਅਤੇ ਬੈੱਲ ਦੇ ਆਈਕਨ 'ਤੇ ਕਲਿੱਕ ਕਰੋ ਤਾਂ ਜੋ ਸਾਡੀ ਵੀਡੀਓ ਪਹੁੰਚ ਸਕੇ ਤੁਹਾਡੇ ਕੋਲ ਸਭ ਤੋਂ ਪਹਿਲਾਂ। ਹੈਲੋ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ 2018 ਦੀਆਂ ਉਹਨਾਂ 10 ਫਿਲਮਾਂ ਬਾਰੇ ਜੋ 2018 ਦੀਆਂ ਸਭ ਤੋਂ ਬਲੋਕਬਸਟਰ ਫਿਲਮਾਂ ਰਹੀਆਂ। ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਉਹਨਾਂ ਫਿਲਮਾਂ ਦੇ ਡਾਇਰੈਕਟਰ ਅਤੇ ਇਹਨਾਂ ਫਿਲਮਾਂ ਦੇ ਮੇਨ ਲੀਡ ਵਿੱਚ ਕਿਹੜੇ ਕਿਹੜੇ ਐਕਟਰ ਸਨ। ਇਹ ਟੋਪ 10 ਦੀ ਲਿਸਟ ਅਤੇ ਇਹਨਾਂ ਫਿਲਮਾਂ ਦੀ ਪੁਜੀਸ਼ਨ ਇਹਨਾਂ ਦੀ ਕਮਾਈ 'ਤੇ ਆਧਾਰਿਤ ਹੋਵੇਗੀ। ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡਾ ਚੈਨਲ ਦੇਸੀ ਪੰਜਾਬੀ ਸਵੈਗ ਹਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਇੱਦਾਂ ਦੀ ਵੀਡੀਓਜ਼ ਲੈਂਦੇ ਰਹਿੰਦੇ ਹਾਂ। ਚਲੋ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਇਹ ਵੀਡੀਓ। ਨੰਬਰ 10, ਡਾਕੂਆਂ ਦਾ ਮੁੰਡਾ। ਇਸ ਫਿਲਮ ਨੂੰ ਡਾਇਰੈਕਟ ਕੀਤਾ ਸੀ ਮਨਦੀਪ ਬੈਨੀਪਾਲ ਜੀ ਨੇ। ਇਸ ਫਿਲਮ ਵਿੱਚ ਮੇਨ ਲੀਡ ਕੀਤਾ ਸੀ ਦੇਵ ਖਰੋੜ ਜੀ ਨੇ ਅਤੇ ਇਹ ਫਿਲਮ ਮਿੰਟੂ ਗੁਰਸਰੀਆ ਜੀ ਦੀ ਜੀਵਨੀ 'ਤੇ ਆਧਾਰਿਤ ਹੈ ਅਤੇ ਦੇਵ ਖਰੋੜ ਜੀ ਇਹੋ ਜਿਹੀ ਫਿਲਮਾਂ ਕਰਨ ਲਈ ਹੀ ਜਾਣੇ ਜਾਂਦੇ ਹਨ। ਅਤੇ ਇਸ ਫਿਲਮ ਦਾ ਕਰੇਜ਼ ਲੋਕਾਂ 'ਤੇ ਇੱਦਾਂ ਛਾਇਆ ਕਿ ਇਸ ਫਿਲਮ ਨੇ ਆਪਣੇ ਬਜਟ ਨਾਲੋਂ 15 ਕਰੋੜ ਤੋਂ ਵੀ ਵੱਧ ਦੀ ਕਮਾਈ ਕੀਤੀ ਅਤੇ ਇਹ ਫਿਲਮ 2018 ਦੀ ਬਲੋਕਬਸਟਰ ਮੂਵੀ ਰਹੀ। ਨੰਬਰ 9, ਲੌਂਗ ਲਾਚੀ। ਇਸ ਫਿਲਮ ਨੂੰ ਡਾਇਰੈਕਟ ਕੀਤਾ ਸੀ ਅੰਬਰਦੀਪ ਸਿੰਘ ਜੀ ਨੇ ਅਤੇ ਇਸ ਫਿਲਮ ਤੋਂ ਹੀ ਅੰਬਰਦੀਪ ਸਿੰਘ ਨੇ ਪੰਜਾਬੀ ਫਿਲਮਾਂ ਵਿੱਚ ਆਪਣਾ ਡੈਬਿਊ ਕੀਤਾ ਸੀ ਅਤੇ ਅੰਬਰਦੀਪ ਸਿੰਘ ਨਾਲ ਸਾਨੂੰ ਨਜ਼ਰ ਆਈ ਸੀ ਇਸ ਫਿਲਮ ਵਿੱਚ ਨੀਰੂ ਬਾਜਵਾ ਜੀ ਅਤੇ ਬਾਕੀ ਫਿਲਮਾਂ ਨਾਲੋਂ ਇਸ ਫਿਲਮ ਦੀ ਸਟੋਰੀ ਕਾਫੀ ਜ਼ਿਆਦਾ ਵੱਖਰੀ ਸੀ ਅਤੇ ਅੰਬਰਦੀਪ ਸਿੰਘ ਜੀ ਇੱਕ ਨਵੀਂ ਤਰ੍ਹਾਂ ਦਾ ਕੰਸੈਪਟ ਲੈ ਕੇ ਆਏ ਸਨ ਅਤੇ ਇਸ ਫਿਲਮ ਨੇ ਆਪਣੇ ਬਜਟ ਨਾਲੋਂ 16 ਕਰੋੜ ਤੋਂ ਵੀ ਵੱਧ ਦੀ ਕਮਾਈ ਕੀਤੀ ਅਤੇ ਇਹ ਫਿਲਮ 2018 ਦੀ ਬਲੋਕਬਸਟਰ ਫਿਲਮ ਰਹੀ। ਨੰਬਰ 8, ਲਾਮਾ ਫੇਰੇ। ਇਸ ਫਿਲਮ ਨੂੰ ਡਾਇਰੈਕਟ ਕੀਤਾ ਸੀ ਸਮੀਪ ਕੰਗ ਜੀ ਨੇ ਅਤੇ ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਸੀ ਕਰਮਜੀਤ ਅਨਮੋਲ ਨੇ ਅਤੇ ਇਹ ਫਿਲਮ ਇੱਕ ਕਾਮੇਡੀ ਫਿਲਮ ਸੀ ਅਤੇ ਇਸ ਫਿਲਮ ਵਿੱਚ ਦਿਖਾਇਆ ਗਿਆ ਸੀ ਕਿ ਪੰਜਾਬੀ ਬੰਦੇ ਪ੍ਰਾਹੁਣਿਆਂ ਦੀ ਕਿੰਨੀ ਜ਼ਿਆਦਾ ਇੱਜ਼ਤ ਕਰਦੇ ਹਨ ਅਤੇ ਇਸ ਫਿਲਮ ਦੇ ਮੇਨ ਲੀਡ ਵਿੱਚ ਸਨ ਰੋਸ਼ਨ ਪ੍ਰਿੰਸ ਅਤੇ ਰਵੀਨਾ ਬਾਜਵਾ ਜੀ ਅਤੇ ਇਹ ਫਿਲਮ ਕਾਮੇਡੀ ਹੋਣ ਕਰਕੇ ਲੋਕਾਂ ਨੂੰ ਇੰਨੀ ਜ਼ਿਆਦਾ ਪਸੰਦ ਆਈ ਕਿ ਇਸ ਫਿਲਮ ਨੇ ਆਪਣੇ ਬਜਟ ਨਾਲੋਂ 16 ਕਰੋੜ ਤੋਂ ਵੀ ਵੱਧ ਦੀ ਕਮਾਈ ਕੀਤੀ। ਨੰਬਰ 7, ਅਸ਼ਕੇ। ਇਸ ਫਿਲਮ ਨੂੰ ਵੀ ਡਾਇਰੈਕਟ ਕੀਤਾ ਸੀ ਅੰਬਰਦੀਪ ਸਿੰਘ ਜੀ ਨੇ ਅਤੇ ਇਸ ਫਿਲਮ ਦੇ ਮੇਨ ਲੀਡ ਵਿੱਚ ਨਜ਼ਰ ਆਏ ਸਨ ਸਾਨੂੰ ਅਮਰਿੰਦਰ ਗਿੱਲ ਜੀ ਅਤੇ ਇਸ ਫਿਲਮ ਦੀ ਕਹਾਣੀ ਖਾਲਸਾ ਕਾਲਜ ਦੇ ਭੰਗੜੇ 'ਤੇ ਆਧਾਰਿਤ ਸੀ ਅਤੇ ਇਹ ਫਿਲਮ ਲੋਕਾਂ ਨੂੰ ਕਾਫੀ ਜ਼ਿਆਦਾ ਪਸੰਦ ਆਈ ਅਤੇ ਇਸ ਫਿਲਮ ਨੇ ਆਪਣੇ ਬਜਟ ਨਾਲੋਂ 18 ਕਰੋੜ ਤੋਂ ਵੀ ਵੱਧ ਦੀ ਕਮਾਈ ਕੀਤੀ ਅਤੇ ਇਹ ਫਿਲਮ 2018 ਦੀ ਬਲੋਕਬਸਟਰ ਮੂਵੀ ਰਹੀ। ਨੰਬਰ 6, ਗੋਲਕ ਬੁਗਨੀ ਬੈਂਕ 'ਤੇ ਬਟੂਆ। ਇਸ ਫਿਲਮ ਨੂੰ ਡਾਇਰੈਕਟ ਕੀਤਾ ਸੀ ਕਿਸ਼ਤੇਜ ਚੌਧਰੀ ਜੀ ਨੇ ਅਤੇ ਇਸ ਫਿਲਮ ਦੇ ਮੇਨ ਲੀਡ ਵਿੱਚ ਸਾਨੂੰ ਨਜ਼ਰ ਆਏ ਸਨ ਹਰੀਸ਼ ਵਰਮਾ, ਸਿੰਮੀ ਚਾਹਲ, ਅਮਰਿੰਦਰ ਗਿੱਲ ਅਤੇ ਇਸ ਫਿਲਮ ਦੀ ਕਹਾਣੀ ਆਧਾਰਿਤ ਸੀ ਨੋਟਬੰਦੀ 'ਤੇ ਅਤੇ ਇਹ ਕੰਸੈਪਟ ਲੋਕਾਂ ਨੂੰ ਕਾਫੀ ਜ਼ਿਆਦਾ ਪਸੰਦ ਆਇਆ ਅਤੇ ਇਸ ਫਿਲਮ ਨੇ ਆਪਣੇ ਬਜਟ ਨਾਲੋਂ 18 ਕਰੋੜ ਤੋਂ ਵੀ ਵੱਧ ਦੀ ਕਮਾਈ ਕੀਤੀ ਅਤੇ ਇਹ ਫਿਲਮ ਕਾਫੀ ਜ਼ਿਆਦਾ ਹਿੱਟ ਰਹੀ। ਨੰਬਰ 5, ਮਰ ਗਏ ਉਹ ਲੋਕੋ। ਇਸ ਫਿਲਮ ਨੂੰ ਡਾਇਰੈਕਟ ਕੀਤਾ ਸੀ ਸਿਮਰਜੀਤ ਸਿੰਘ ਨੇ ਅਤੇ ਇਸ ਫਿਲਮ ਨੂੰ ਪ੍ਰੋਡਿਊਸ ਕੀਤਾ ਸੀ ਗਿੱਪੀ ਗਰੇਵਾਲ ਜੀ ਦੀ ਕੰਪਨੀ ਅੰਬਲ ਮੋਸ਼ਨ ਪਿਕਚਰ ਨੇ ਅਤੇ ਇਸ ਫਿਲਮ ਦੇ ਮੇਨ ਲੀਡ ਵਿੱਚ ਸਨ ਗਿੱਪੀ ਗਰੇਵਾਲ ਅਤੇ ਬਿੰਨੂ ਢਿੱਲੋ ਜੀ ਅਤੇ ਇਸ ਫਿਲਮ ਦੀ ਕਹਾਣੀ ਵਿੱਚ ਇਹ ਦਿਖਾਇਆ ਗਿਆ ਸੀ ਕਿ ਕਿੱਦਾਂ ਯਮਦੂਤ ਦੀ ਗਲਤੀ ਨਾਲ ਇੱਕ ਬੰਦੇ ਦੀ ਜਾਨ ਚਲੀ ਜਾਂਦੀ ਹੈ ਅਤੇ ਇਸਨੂੰ ਧਰਤੀ 'ਤੇ ਭੇਜਣ ਲਈ ਜੱਦੋ ਜਹਿਦ ਚੱਲਦੀ ਰਹਿੰਦੀ ਹੈ। ਇਸ ਦੌਰਾਨ ਫਿਲਮ ਵਿੱਚ ਕਾਫੀ ਜ਼ਿਆਦਾ ਕਾਮੇਡੀ ਸੀਨ ਵੀ ਆਉਂਦੇ ਹਨ ਅਤੇ ਇਹ ਫਿਲਮ ਇੱਕ ਕਾਮੇਡੀ ਫਿਲਮ ਸੀ ਅਤੇ ਇਹ ਵੀ ਇੱਕ ਅਲੱਗ ਤਰ੍ਹਾਂ ਦਾ ਕੰਸੈਪਟ ਸੀ ਜੋ ਲੋਕਾਂ ਨੂੰ ਕਾਫੀ ਜ਼ਿਆਦਾ ਪਸੰਦ ਆਇਆ ਅਤੇ ਇਸ ਫਿਲਮ ਨੇ ਆਪਣੇ ਬਜਟ ਨਾਲੋਂ 20 ਕਰੋੜ ਤੋਂ ਵੀ ਵੱਧ ਦੀ ਕਮਾਈ ਕੀਤੀ ਅਤੇ ਇਹ ਫਿਲਮ ਇਸ ਸਾਲ ਦੀ ਬਲੋਕਬਸਟਰ ਫਿਲਮ ਰਹੀ। ਨੰਬਰ 4, ਵਧਾਈਆਂ ਜੀ ਵਧਾਈਆਂ। ਇਸ ਫਿਲਮ ਨੂੰ ਡਾਇਰੈਕਟ ਕੀਤਾ ਸੀ ਸਮੀਪ ਕੰਗ ਨੇ ਅਤੇ ਇਸ ਫਿਲਮ ਦੇ ਮੇਨ ਲੀਡ ਵਿੱਚ ਸਨ ਬਿੰਨੂ ਢਿੱਲੋ ਜੀ ਅਤੇ ਇਸ ਫਿਲਮ ਦੀ ਕਹਾਣੀ ਵਿੱਚ ਦਿਖਾਇਆ ਗਿਆ ਸੀ ਕਿ ਕਿੱਦਾਂ ਬਿੰਨੂ ਢਿੱਲੋ ਜੀ ਦੀ ਅੱਖਾਂ ਦੀ ਰੋਸ਼ਨੀ ਚਲੀ ਜਾਂਦੀ ਹੈ ਅਤੇ ਉਹਨਾਂ ਦਾ ਵਿਆਹ ਕਿੱਦਾਂ ਮੁਸ਼ਕਿਲਾਂ ਨਾਲ ਹੁੰਦਾ ਹੈ, ਇਹ ਸਾਰਾ ਇਸ ਫਿਲਮ ਵਿੱਚ ਦਿਖਾਇਆ ਗਿਆ ਹੈ ਅਤੇ ਇਹ ਫਿਲਮ ਇੱਕ ਕਾਮੇਡੀ ਫਿਲਮ ਸੀ ਅਤੇ ਇਹ ਵੀ ਇੱਕ ਵੱਖਰੀ ਤਰ੍ਹਾਂ ਦਾ ਕੰਸੈਪਟ ਸੀ ਜੋ ਲੋਕਾਂ ਨੂੰ ਇੰਨਾ ਜ਼ਿਆਦਾ ਪਸੰਦ ਆਇਆ ਕਿ ਇਸ ਫਿਲਮ ਨੇ ਆਪਣੇ ਬਜਟ ਨਾਲੋਂ 20 ਕਰੋੜ ਤੋਂ ਵੀ ਵੱਧ ਦੀ ਕਮਾਈ ਕੀਤੀ ਅਤੇ ਇਹ ਫਿਲਮ ਡਬਲ ਬਲੋਕਬਸਟਰ ਰਹੀ। ਨੰਬਰ 3, ਸੱਜਣ ਸਿੰਘ ਰੰਗਰੂਟ। ਇਸ ਫਿਲਮ ਨੂੰ ਡਾਇਰੈਕਟ ਕੀਤਾ ਸੀ ਪੰਕਜ ਬੱਤਰਾ ਜੀ ਨੇ ਅਤੇ ਇਸ ਫਿਲਮ ਦੇ ਮੇਨ ਲੀਡ ਵਿੱਚ ਨਜ਼ਰ ਆਏ ਸਨ ਦਿਲਜੀਤ ਦੋਸਾਂਝ ਜੀ, ਸੁਨੰਦਾ ਸ਼ਰਮਾ ਅਤੇ ਇਸ ਫਿਲਮ ਦੀ ਕਹਾਣੀ ਇੱਕ ਸੱਚੀ ਘਟਨਾ 'ਤੇ ਆਧਾਰਿਤ ਸੀ। ਜਦੋਂ ਭਾਰਤ 'ਤੇ ਬ੍ਰਿਟਿਸ਼ ਸਰਕਾਰ ਦਾ ਰਾਜ ਸੀ ਉਸ ਟਾਈਮ ਵਰਲਡ ਵਾਰ ਦੇ ਦੌਰਾਨ ਸਿੱਖ ਸੈਨਿਕਾਂ ਨੂੰ ਜਰਮਨੀ ਭੇਜਿਆ ਗਿਆ ਸੀ ਲੜਨ ਵਾਸਤੇ ਅਤੇ ਇਹ ਫਿਲਮ ਲੋਕਾਂ ਨੂੰ ਕਾਫੀ ਜ਼ਿਆਦਾ ਪਸੰਦ ਆਈ ਅਤੇ ਇਸ ਫਿਲਮ ਵਿੱਚ ਦਿਲਜੀਤ ਦੋਸਾਂਝ ਨੇ ਕਾਫੀ ਵਧੀਆ ਐਕਟਿੰਗ ਕੀਤੀ ਸੀ ਅਤੇ ਇਸ ਫਿਲਮ ਨੇ ਆਪਣੇ ਬਜਟ ਨਾਲੋਂ 25 ਕਰੋੜ ਤੋਂ ਵੀ ਵੱਧ ਦੀ ਕਮਾਈ ਕੀਤੀ ਸੀ ਅਤੇ ਇਹ ਫਿਲਮ ਵੀ 2018 ਦੀ ਬਲੋਕਬਸਟਰ ਫਿਲਮ ਰਹੀ। ਨੰਬਰ 2, ਕਿਸਮਤ। ਇਸ ਫਿਲਮ ਨੂੰ ਡਾਇਰੈਕਟ ਕੀਤਾ ਸੀ ਜਗਦੀਪ ਸੰਧੂ ਜੀ ਨੇ ਅਤੇ ਇਸ ਫਿਲਮ ਦੇ ਮੇਨ ਲੀਡ ਵਿੱਚ ਨਜ਼ਰ ਆਏ ਸਨ ਐਮੀ ਵਿਰਕ ਅਤੇ ਸਰਗੁਣ ਮਹਿਤਾ ਅਤੇ ਇਹ ਫਿਲਮ ਇੱਕ ਲਵ ਸਟੋਰੀ ਸੀ ਜੋ ਲੋਕਾਂ ਨੂੰ ਕਾਫੀ ਜ਼ਿਆਦਾ ਪਸੰਦ ਆਈ ਅਤੇ ਇਸ ਫਿਲਮ ਨੇ ਆਪਣੇ ਬਜਟ ਨਾਲੋਂ 30 ਕਰੋੜ ਤੋਂ ਵੀ ਵੱਧ ਦੀ ਕਮਾਈ ਕੀਤੀ। ਨੰਬਰ 1, ਕੈਰੀ ਔਨ ਜੱਟਾ 2। ਇਹ ਫਿਲਮ ਕੈਰੀ ਔਨ ਜੱਟਾ 1 ਦਾ ਨੈਕਸਟ ਪਾਰਟ ਸੀ ਅਤੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਸੀ ਸਮੀਪ ਕੰਗ ਜੀ ਨੇ ਅਤੇ ਇਸ ਫਿਲਮ ਦੇ ਮੇਨ ਲੀਡ ਵਿੱਚ ਸਨ ਗਿੱਪੀ ਗਰੇਵਾਲ, ਬਿੰਨੂ ਢਿੱਲੋ ਅਤੇ ਸੋਨਮ ਬਾਜਵਾ ਜੀ। ਇਸ ਫਿਲਮ ਦੀ ਕਹਾਣੀ ਕੁਛ ਇੰਨੀ ਜ਼ਿਆਦਾ ਖਾਸ ਨਹੀਂ ਸੀ ਪਰ ਇਸ ਫਿਲਮ ਵਿੱਚ ਕਾਮੇਡੀ ਅਤੇ ਵਧੀਆ ਡਾਇਲੋਗ ਹੋਣ ਕਰਕੇ ਇਹ ਫਿਲਮ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਈ। ਇਸ ਫਿਲਮ ਦਾ ਬਜਟ ਸੀ 11 ਕਰੋੜ ਅਤੇ ਇਸ ਫਿਲਮ ਨੇ ਆਪਣੇ ਬਜਟ ਨਾਲੋਂ 56 ਕਰੋੜ ਤੋਂ ਵੀ ਵੱਧ ਦੀ ਕਮਾਈ ਕੀਤੀ ਅਤੇ ਇਹ ਫਿਲਮ 2018 ਦੀ ਸੁਪਰ ਡੂਪਰ ਹਿੱਟ ਰਹੀ।
ਇਸ ਲਈ ਇਸ ਫਿਲਮ ਨੂੰ ਅਸੀਂ ਨੰਬਰ 1 ਦੀ ਪੋਜੀਸ਼ਨ ਦਿੱਤੀ ਹੈ। ਤੇ ਤੁਹਾਡਾ ਸਾਡੀ ਇਸ ਲਿਸਟ ਬਾਰੇ ਕੀ ਕਹਿਣਾ ਹੈ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਇਦਾਂ ਦੀ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਨੂੰ ਫੇਸਬੁੱਕ, ਇੰਸਟਾਗ੍ਰਾਮ ਤੇ ਟਵਿੱਟਰ ਤੇ ਵੀ ਜ਼ਰੂਰ ਫੋਲੋ ਕਰੋ ਜਿੱਥੇ ਅਸੀਂ ਚੈਨਲ ਦੇ ਰਿਲੇਟਿਡ ਅਪਡੇਟਸ ਪਾਉਂਦੇ ਰਹਿੰਦੇ ਹਾਂ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਬਹੁਤ ਜਲਦ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ। With the